जी साढ़े जिहड़े मानदार सीनियर अफसर साहिबान हैगे ने, एस एस पी साहब, साढ़े ADGP साहब, एस एस पी साहब और सीनियर ऑफिसर, तुहानूं पता होना इन्हां दिनां च जिहड़ा हैगा नशिआं नूं लै के बड़ा ही सीरीयस है सोसाइटी दे विच वी। इसे नक्शे कदम ते चलदिआं सी जिहड़ा हैगा 23 तरीक नूं रात नूं जिहड़ा इक लड़का और इक लड़की जिहड़ी उहने अपनी गर्लफ्रेंड दसी है, मुस्कान हैगा उहदा नाम और लड़के दा नाम अजय हैगा, ये काबू किए थे जिन्हों को सूँ चिट्टा मिलया 253 ग्राम टोटल है, 253 ग्राम मिले पहले दिन, फिर अगले दिन 10 ग्राम की रिकवरी होर हुई और इन तो कैश भी ड्रग मनी भी मिली है, टोटल 263 ग्राम जो हैरोइन और 6,23,500 रुपया जी ड्रग मनी इन्होंने को असी रिकवर की है, जिसे चलद असी FIR लॉन्च की सी और फिलहाल जो दोषी ने पुलिस रिमांड से पूछगिछ चल रही है। ये सानू जी रिकवरी हुई हैगी है चिट्टा 263 ग्राम चिट्टा है और 6,23,500 रुपया जोड़ा है ड्रग मनी हैगी है और यी ये जोड़े से गर्लफ्रेंड से रिलेशन से ले कुड़ी रही सी और दोनों लैके आ रहे थे जोड़े असी मौके पर काबू करके नकल लगाए हुए से सा काबू करके जोड़ा है उन्होंने FIR आप रजिस्टर कर दी है। मैम एक गल जिहड़ा उन्हां वल्लों दोष लगाए जा रहे हैं तुहाडे ते आरोप लगाए जा रहे हैं इत्थे पुलिस थाने ते कि उन्हां तों कोई पैसा दी मांग कीती गई उन्हां दे बच्चे नूं मिलण दे लई एक लेडी वल्लों लगाए रहे, ओह की मामला पूरा? देखो जी जदों इन्वेस्टिगेशन अगे चलती है जे इस तरह की रिकवरी है जिहदे विच ड्रग मनी तो ऑलरेडी उहदे विच 6 लाख तों उपर ड्रग मनी पई हुई है ते गल तुसीं वेखो 10,000 वाली गल किहड़े पासे नूं जाऊगी जिहदे विच पहलां ही 6 लाख तों उपर ड्रग मनी पई हुई है और 4-5 लाख की कीमत का वह जरा हैरोइन पिया हो 10,000 वाला तो कोई मैटर ही नहीं है, बेसिकली तफ्तीश को प्रभावित करने के लिए सारा प्लैन जो वालों प्लैन किया जा रहा। ड्रग मनी का भी कह रहे हैं इल्जाम लगा रहे कि मैम ने कह के भी तो हिस्सा दिता जाऊगा कोई इस तरह की जे इस तरह की गल होंगी तो ड्रग मनी का फिर तो रौला ही नहीं सी पैना, ये होया नहीं ना इस करके रौला पै रहा कि ड्रग मनी सारी रिकवर हो गई और रिकवरी दे चांस हाले भी सानू है। देखो जी तुसी सामने देखो दफ्तर दे विच कैमरास लगे हुए ने उपर तुहाडे भी लगे हुए ने एंट्री ते भी लगे हुए ने, वह मिलन आई है, मिलन तो उन्होंने नहीं रोकिया, आई है दो बजे मिल के चली गई और सानू भी पता ही नहीं कि उन्हें यह सारा कुछ प्लैन भी किया हो और जो जज साहब आए उस तो बाद तीजी बार फिर अंदर आँदी है तो उत्थों क्लीयर हुंदा है कि सारा प्लैंड सीगा कि जिहड़ी तफ्तीश अगे ना वधाई जा सके इहनूं सारा प्रभावित करिया जा सके और पुलिस नूं इधरले पासे उलझा लईए। उहदा FIR च जिहड़े 93 आ जे तुसीं दिखाई गए वी चलो कि अमाउंट ज़्यादा सीगी ਉਹ ਪਹਿਲਾਂ ਕਿਉਂ ਘੱਟ ਦਿਖਾਈ ਹੈ ਕੀ ਕਰ ਨਹੀਂ ਜਿਹੜੀ ਰਿਕਵਰੀ ਜਮੀ ਹੋਈ ਹੈ ਨਾ ਉਹ ਉਸੇ ਤਰੀਕੇ ਨਾਲ ਦਿਖਾਈ ਹੈ, ਐਕਟਿਵਾ ਦੇ ਉੱਤੇ ਹੁਣ ਉਹ ਆ ਰਹੇ ਲੈ ਕੇ ਉਹ ਆਲਰੇਡੀ ਮਤਲਬ 4-5 ਲੱਖ ਦਾ ਚਿੱਟਾ ਲੈ ਕੇ ਆ ਰਹੇ, 1,00,000 ਰੁਪਇਆ ਉਹਨਾਂ ਕੋਲ ਹੈ ਤੇ ਫਿਰ ਕਿੰਨਾ ਕੁ ਤੁਸੀਂ ਦੇਖੋ ਇਹਦੇ ਵਿੱਚ ਹੈਗਾ, ਫਿਰ ਸੈਕਿੰਡ ਜਿੱਥੋਂ ਜਿੰਨਾ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਜਿੱਥੇ ਆਪਣਾ ਮਨੀ ਜਿਹੜਾ ਹੈ ਸੇਵ ਕਰਕੇ ਲੁਕੋ ਕੇ ਰੱਖ ਰਹੇ ਸੀ ਉਹ ਆਪਾਂ ਰਿਕਵਰ ਕੀਤਾ ਹੈਗਾ ਪੂਰਾ। ਇਹ ਇਹਨਾਂ ਦੇ ਇਨਸਾਫ 'ਤੇ ਇੱਥੇ ਜਿਹੜੇ ਕੋਈ ਖਾਲੀ ਜਗ੍ਹਾ ਸੀਗੀ ਪਲੋਟ ਜਿੱਥੇ ਮਤਲਬ ਸੀਕ੍ਰੇਟ ਇਹਨਾਂ ਨੇ ਆਪਣੇ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਪਹਿਲਾਂ ਵੀ ਹੈ ਕੁਛ ਜਾਂ ਕਿਸ ਤਰ੍ਹਾਂ ਦਾ? ਹਾਂਜੀ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਆ, ਇਹਦੇ ਤੇ ਪਹਿਲਾਂ ਵੀ 2 ND ਦੇ ਪਰਚੇ ਹੈਗੇ ਨੇ, ਇਸੇ ਕਰਕੇ ਇਹ ਸਾਰਾ ਕੁਛ ਕਰ ਰਹੇ ਨੇ ਕਿ ਸ਼ਾਇਦ ਇਹ ਲੁਕ ਜਾਵੇ। ਤੇ ਮੈਮ ਇੱਕ ਤੁਹਾਨੂੰ ਕੀ ਲੱਗਦਾ ਵੀ ਇੱਥੇ ਤੱਕ ਜਾਣ ਦੀ ਇਹਨਾਂ ਨੂੰ ਲੋੜ ਕਿਉਂ ਪਈ ਜੱਜ ਸਾਹਿਬਾਨ ਤੱਕ ਕਿ ਇੱਥੇ ਤੁਹਾਡੇ ਨਾਲ ਕੋਈ ਵਾਰਤਾਲਾਪ ਜਾਂ ਕੋਈ ਨਹੀਂ ਹੋਈ ਗੱਲਬਾਤ ਨਹੀਂ ਹੋਈ ਕਿ ਉਹਨਾਂ ਨੂੰ ਇੱਥੇ ਸੋਲੂਸ਼ਨ ਨਹੀਂ ਮਿਲਿਆ? ਅਸੀਂ ਇਸ ਮੈਟਰ ਤੇ ਨਹੀਂ ਗੱਲ ਕਰਦੇ ਕਿ ਕਿਸੇ ਨੂੰ ਕੋਈ ਬਖਸ਼ਿਆ ਜਾਵੇ ਇਸ ਮਾਮਲੇ 'ਚ, ਮੇਰਾ ਸ਼ੁਰੂ ਤੋਂ ਹੀ ਬੜਾ ਕਲੀਅਰ ਫੰਡਾ ਔਰ ਇਹ ਸਾਰਿਆਂ ਨੂੰ ਪਤਾ, ਸਭ ਨੂੰ ਪਤਾ ਹੈ। ਚਲੋ ਇਹ ਜਿਹੜਾ ਹੈਗਾ ਇੱਕ ਮੇਰੇ ਖਿਆਲ ਨਾਲ ਕਿਸੇ ਨਿਊਜ਼ ਚੈਨਲ ਨੇ ਲਗਾਇਆ ਵੀ ਉਹਨੇ ਬਿਨਾਂ ਹੀ ਪੱਖ ਦੇਖੇ ਔਰ ਤੁਸੀਂ ਦੇਖਿਆ ਹੋਣਾ ਉਹਦੇ 'ਚ ਮੇਰੀ ਯੂਨੀਫਾਰਮ ਵੀ ਜਿਹੜੀ ਗਰਮੀ ਵਾਲੀ ਯੂਨੀਫਾਰਮ ਵਾਲੀ ਕੋਈ ਪੁਰਾਣੀ ਵੀਡੀਓ ਉਹਨੇ ਐਡ ਕਰਕੇ ਕੀਤੀ ਲਗਾ ਦਿੱਤੀ ਹੈ ਔਰ ਬਿਲਕੁਲ ਹੀ ਮਤਲਬ ਠੀਕ ਨਹੀਂ ਹੈਗਾ। ਮੀਡੀਆ ਵਾਸਤੇ ਵੀ ਚਾਹੀਦਾ ਆਪਾਂ ਨੂੰ, ਸਾਰਿਆਂ ਨੂੰ ਚੰਗਾ ਸਮਾਜ ਚਾਹੀਦਾ ਔਰ ਚਾਹੀਦਾ ਆਪਾਂ ਨੂੰ ਕਿ ਆਪਾਂ ਸਹੀ ਜਿਹੜਾ ਹੈਗਾ ਜਾਣਕਾਰੀ ਲੋਕਾਂ ਨੂੰ ਦਈਏ। ਦੇਖੋ ਮੈਨੂੰ ਮਹਿਲਾ ਮੁਲਾਜ਼ਮ ਰਾਜਵਿੰਦਰ ਕੌਰ ਕੌਣ ਜਿੰਨਾ ਮੈਂ ਕਿਹਾ ਵਿੱਚ ਉਹ ਪੈਸੇ ਜਿੰਨਾ ਮੰਗ ਕਰੀ ਉਹ ਵਾਰ ਵਾਰ ਐਂਟਰੀ ਕਰ ਰਹੀ ਸੀ ਅਤੇ ਉਹ ਲੜਕੀ ਉਹਨੂੰ ਵਾਰ ਵਾਰ ਰੋਕ ਰਹੀ ਸੀ ਕਿ ਥਾਣੇ ਘਰੇ, ਕਿਉਂਕਿ ਉਸ ਅਸੀਂ ਉਸ ਟਾਈਮ 'ਤੇ ਤਾਂ ਉਹਨਾਂ ਨੂੰ ਪੇਸ਼ ਕਰਨ ਗਏ ਹੋਏ ਸੀ, ਅਸੀਂ ਤਾਂ ਉਸ ਟਾਈਮ 'ਤੇ ਕੋਰਟ 'ਚ ਗਏ ਹੋਏ ਸੀ ਦੋਸ਼ੀਆਂ ਨੂੰ ਪੇਸ਼ ਕਰਨ, ਜਦੋਂ ਫਿਰ ਆਉਂਦੀ ਹੈ ਤੀਜੀ ਵਾਰ ਉਹਦੇ ਕਹਿ ਰਹੀ ਸੀ ਕਿ ਤੇਰੇ ਬੱਚੇ ਇੱਥੇ ਨਹੀਂ ਆ, ਤੇਰਾ ਬੱਚਾ ਇੱਥੇ ਨਹੀਂ ਆ, ਉਹਨੂੰ ਪੇਸ਼ ਕਰਨ ਗਏ ਕੋਰਟ 'ਚ ਔਰ ਉਸ ਲੇਡੀ ਨੂੰ ਵੀ ਪਤਾ ਸੀ, ਉਹ ਐਂਟਰੀ ਚਾਹੁੰਦੀ ਸੀ ਕਿ ਕਿਸੇ ਤਰੀਕੇ ਨਾਲ ਥਾਣੇ 'ਚ ਐਂਟਰ ਹੋ ਕੇ। ਗ੍ਰਿਫਤਾਰੀ ਵੀ ਤੇ ਕਦੋਂ ਪੇਸ਼ ਕੀਤਾ ਗਿਆ ਮੈਮ? ਦੇਖੋ ਜੀ ਇਹਨਾਂ ਨੂੰ ਆਪਾਂ 23 ਨੂੰ ਗ੍ਰਿਫਤਾਰ ਕਰਿਆ ਸੀਗਾ, ਉਸੇ ਦਿਨ ਆਪਾਂ ਪੇਸ਼ ਕਰ ਲਿਆ, ਫਿਰ ਰਿਮਾਂਡ ਲਿਆ, ਫਿਰ ਰਿਮਾਂਡ ਤੋਂ ਬਾਅਦ ਅਗਲੇ ਦਿਨ ਪੇਸ਼ ਕੀਤਾ। ਕੱਲ ਕਿਉਂ ਇਹਦਾ ਇਲਜ਼ਾਮ ਲਗਾ ਰਹੀ ਹੈ ਵੀ ਉਹ ਕਹਿੰਦੀ ਵੀ ਹੁਣ ਲੈ ਕੇ ਗਏ ਜਾਂ ਇਸ ਤਰੀਕੇ ਦੀ? ਪਹਿਲਾ ਦਿਨ ਇੱਕ ਦਿਨ ਦਾ ਰਿਮਾਂਡ ਮਿਲਿਆ ਨਾ ਸਾਨੂੰ, ਫਿਰ ਅਸੀਂ ਦੂਜੇ ਦਿਨ ਪੇਸ਼ ਕਰਨਾ ਸੀਗਾ ਸੈਕਿੰਡ 'ਤੇ, ਫਿਰ ਅਸੀਂ ਉਹਨੂੰ ਪੇਸ਼ ਕੀਤਾ।
ਉਹ ਚਾਹੁੰਦੇ ਸੀ ਪੁਲਿਸ ਰਿਮਾਂਡ ਨਾ ਮਿਲੇ, ਪੁੱਛ ਗਿੱਛ ਤੋਂ ਇਹ ਜ਼ਾਹਰ ਨਾ ਹੋਵੇ ਕਿ ਕਿੱਥੇ ਕਿੱਥੇ ਦੇ ਲਿੰਕ ਹੈਗੇ ਔਰ ਕੀ ਕੀ ਕਰ ਰਿਹਾ। ਤੇ ਉਹ ਜੱਜ ਸਾਹਿਬਾਨ ਇੱਥੇ ਆਏ ਤਾਂ ਕੀ ਉਹਨਾਂ ਦਾ ਕੀ ਰਿਹਾ ਵਿਊ, ਕੀ ਰਿਹਾ ਔਰ ਜੋ ਤੁਹਾਡੀ ਚੈਕਿੰਗ ਹੋਈ ਜਾਂ ਜਿਸ ਤਰ੍ਹਾਂ ਉਸ ਕੀ ਰਿਹਾ ਪੱਖ ਕੀ ਰਿਹਾ? ਦੇਖੋ ਉਸ ਟਾਈਮ ਤੇ ਮੈਂ ਤਾਂ ਕੋਰਟ 'ਚ ਸੀ ਨਾ ਜੀ, ਮੈਂ ਤਾਂ ਉਸ ਟਾਈਮ ਉਸ ਤੋਂ ਪਹਿਲਾਂ ਹੀ ਕੋਰਟ 'ਚ ਸੀ, ਉੱਥੇ ਅਸੀਂ ਦੋਸ਼ੀਆਂ ਨੂੰ ਲੈ ਕੇ ਗਏ ਹੋਏ ਸੀ ਪੇਸ਼ ਕਰਨ ਵਾਸਤੇ, ਔਰ ਉਹਨਾਂ ਨੇ ਚੈੱਕ ਕੀਤਾ ਦੇਖਿਆ ਕੋਈ ਇਲੀਗਲ ਕਸਟਡੀ ਹੈ ਹੀ ਨਹੀਂ ਸੀ ਸਾਡੇ ਕੋਲ, ਹੈ ਹੀ ਨਹੀਂ ਹੈ, ਉਹਨਾਂ ਨੇ ਆਪਣੀ ਰਿਪੋਰਟ ਸਬਮਿਟ ਕੀਤੀ। ਦੇਖੋ ਇਹ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੋ ਰਿਹਾ, ਸਾਰਿਆਂ ਨੂੰ ਕਲੀਅਰ ਆ, ਅੱਜ ਕੱਲ੍ਹ ਆਪਾਂ ਸਾਰੇ ਸੁਸਾਇਟੀ 'ਚ ਰਹਿੰਦੇ ਹਾਂ, ਦੇਖੋ ਕਿੰਨਾ ਕੁਛ ਤਾਂ ਹੋ ਰਿਹਾ, ਇੰਨਾ ਕੁਛ ਪਲੈਨਡ ਹੋ ਜਾਵੇ ਔਰ ਆਪਾਂ ਇਹਨੂੰ ਕੀ ਕਹਿ ਸਕਦੇ ਹਾਂ। ਆਪਣਾ ਆਪਣਾ ਕੰਮ ਸਭ ਨੇ ਕਰਨਾ, ਅਸੀਂ ਆਪਣਾ ਕੰਮ ਕਰਨਾ, ਅਸੀਂ ਨਹੀਂ ਰੁਕਣਾ। ਦੇਖੋ ਇਹਨੂੰ ਅੱਗੇ ਵੀ ਵਧਾਵਾਂਗੇ, ਅਸੀਂ ਦੇਖਾਂਗੇ ਜਿੰਨੀ ਪ੍ਰੋਪਰਟੀ ਇਸ ਜਿਹੜਾ ਗੈਰ ਕਾਨੂੰਨ ਧੰਦੇ ਨਾਲ ਬਣੀ ਹੋਈ ਹੈ ਫਰੀਜ਼ ਵੀ ਹੋਊਗੀ, ਅਸੀਂ ਉੱਥੇ ਤੱਕ ਪਹੁੰਚਾਂਗੇ ਔਰ ਜਿਹੜਾ ਜਿੱਥੋਂ ਇਹ ਕੰਮ ਚੱਲਦਾ ਹੈਗਾ ਉੱਥੇ ਤੱਕ ਅਸੀਂ ਬੈਕਵਰਡ ਤੱਕ ਜਾਣਾ ਹੈ। ਦੇਖੋ ਜੀ ਉਹਦੇ ਪਹਿਲਾਂ ਉਹਦੇ 'ਤੇ ਕੋਈ ਐਂਡੀ ਦਾ ਤਾਂ ਨਹੀਂ ਸਾਬਤ ਨਹੀਂ ਹੋ ਸਕਿਆ, ਲੇਕਿਨ ਇਹ ਹੈ ਕਿ ਉਹ ਇਹਦੇ ਨਾਲ ਪਿਛਲੇ 2 ਸਾਲ ਤੋਂ ਰਿਲੇਸ਼ਨ 'ਚ ਰਹਿ ਰਹੀ ਆ ਔਰ ਉਸ ਦਿਨ ਉਹ ਨਾਲ ਹੀ ਸੀਗੀ, ਔਰ ਇਹ ਕੀ ਹੈ ਨਾ ਜੀ ਵਹੀਕਲ 'ਤੇ ਜਿਵੇਂ ਆਪਾਂ ਜਾਂਦੇ ਹਾਂ ਨੋਰਮਲੀ ਉਵੇਂ ਚਲੇ ਜਾਂਦੇ ਆ 2-ਵੀਲਰ ਲੈ ਕੇ ਔਰ ਕੋਈ ਡਾਊਟ ਵੀ ਨਹੀਂ ਹੁੰਦਾ ਕਿ ਇੰਨੇ ਛੋਟੇ ਵਹੀਕਲ 'ਤੇ ਇੰਨਾ ਕੁਛ ਹੋ ਸਕਦਾ, ਔਰ ਜਦੋਂ ਨਾਲ ਲੇਡੀ ਹੋਵੇ ਤਾਂ ਚੈਕਿੰਗ ਵੀ ਨਹੀਂ ਹੁੰਦੀ, ਜਦੋਂ ਨਾਲ ਲੇਡੀ ਹੋਵੇ ਤਾਂ ਕਈ ਵਾਰੀ ਇਹ ਦਰ ਗੁਜ਼ਰ ਹੋ ਜਾਂਦਾ ਕਿ ਫੈਮਿਲੀ ਹੈ ਜਾਂ ਕੋਈ ਗਰਲਫ੍ਰੈਂਡ ਬੋਏਫ੍ਰੈਂਡ ਉੱਥੇ ਥੋੜ੍ਹਾ ਇਗਨੋਰ ਵੀ ਹੋ ਜਾਂਦਾ, ਇਸੇ ਕਰਕੇ ਸ਼ਾਇਦ ਉਹ ਇਸ ਚੀਜ਼ ਦਾ ਲਾਹਾ ਲੈਂਦੇ ਸੀਗੇ ਅਤੇ ਉਹਨਾਂ ਨੂੰ ਨਹੀਂ ਪਤਾ ਸੀਗਾ ਵੀ ਉਹ ਇਸ ਤਰ੍ਹਾਂ ਫਸ ਜਾਂਦਾ। ਬਿਲਕੁਲ ਜੀ, ਨਾਲ ਇਕੱਠਿਆਂ ਤੋਂ ਰਿਕਵਰੀ ਹੋਈ ਹੈ ਅਤੇ ਫਿਰ FIR 'ਤੇ ਹੋਣੀ ਹੈ।